नमस्कार, चमकदे सितारे प्रोग्राम तुहाडा स्वागत है। मैं हाँ दविंदर वर्मा। डेट ऑफ बर्थ ते टाइम तुरंत तुहाडी समस्या दा हल, जदों किसे दी फोन कॉल लगदी टीवी दी वॉल्यूम घट रखनी। हैलो हैलो, नमस्कार जी। हाँ जी, 5-9 जी 1973 जी, जन्म दा टाइम रात दे 3:30 बजे। की पूछना चाहते हो? हाँ जी बंदे जी, मैं एक तो अपनी सेहत बारे पूछना चाहनी है जी। हाँ जी, ते एक थोड़ा मतलब काम कार बारे बहुत ज्यादा मंदा हो गया। केड़ी जगह तो बोल रहे हो? नकोदर। हाँ जी नकोदर। हस भी हो, की गल होगी भी पहचान लिया? मैं कहना जी तुसी यकीन करोगे। हां जी। बनना की है नहीं पता, हर एक बंदे दा ही हाल माड़ा है। हां जी, ये तो है। कारोबार किसे तरह दा किते कुछ है नहीं गा, और खर्चे जड़े हैं वो कहंदे पासे हो जाओ। हाले अग्यो अगले महीने तो की बनना वो पता नहीं, वो पता नहीं। सही गल है, क्योंकि यार की जून तो बाद खर्चे सारे वध जाने हैं। हां जी, गर्मी च। गर्मी च नहीं हो जी, जदों बैंको पैसे कढ़ावांगे ना रुपये इन्ने देने पैने है। चावल दान देने है। ते एक नंगे पैर नहीं फिरना। चावल 100 बार दान देने, नंगे पैर नहीं फिरना। एक दुकान का घंटा पहले ते घंटा बाद चो खोलन दा टाइम बना लो। अच्छा जी। क्योंकि जो काम घट हो इंसान आदि ड्यूटी बढ़ा लो, कुछ ना कुछ तो फर्क पाऊगा ना। अच्छा, देखो जे 2 घंटे तुसी घूमोगे नहीं, वो 2 घंटे रोज का जे मन के चलो 50 रुपए का भी फर्क पवे खर्चे का, तो 1500 रुपया महीने का बच गया। जे 50 रुपए का काम का फायदा हो जाए रोज का, तो रुपया 3000 बच गया गरीब बंदे नूं। ते अमीर बंदे नूं 1000 रुपए का भी फायदा हो सकता है। ਇਸ ਕਰਕੇ ਮਿਹਨਤ ਥੋੜੀ ਵਧਾ ਦਿਓ, ਕੋਈ ਦਿੱਕਤ ਵਾਲੀ ਗੱਲ ਨਹੀਂ। ਇੱਕ ਤੁਸੀਂ ਉਹ ਤੁਸੀਂ ਦੱਸਿਆ ਸੀ ਨਾ ਸਿੰਦੂਰ ਤੇ ਸਹਿਰ ਰੱਖਣਾ, ਉਹ ਮਤਲਬ ਹੁਣ ਕਿਸ ਤਰ੍ਹਾਂ ਕਰੀਏ? ਪਿਆ ਰਹਿਣ ਦੋ। ਹਾਂਜੀ, 2 ਸਾਲ ਹੋ ਗਏ। ਹਾਂਜੀ ਦੋ, ਹਾਂਜੀ 3 ਸਾਲ ਹੋ ਗਏ। 3 ਸਾਲ ਹੋ ਗਏ, ਫਿਰ ਉਹਨੂੰ ਚੱਕ ਦੋ, ਜਲ ਪ੍ਰਵਾਹ ਕਰ ਦੋ। ਹਾਂਜੀ, ਮੈਂ ਇਹੀ ਪੁੱਛਣਾ ਸੀਗਾ। ਉਹਨੂੰ ਜਲ ਪ੍ਰਵਾਹ ਕਰ ਦੋ, ਤੇ ਬਾਕੀ ਸਿਰ ਜ਼ਿਆਦਾ ਬਾਹ ਕੇ ਰੱਖਿਆ ਕਰੋ, ਨੰਗੇ ਪੈਰ ਮਾਵਾਂ ਧੀਆਂ ਨੇ ਨਹੀਂ ਫਿਰਨਾ। ਅੱਛਾ ਜੀ, ਜੈ ਸ਼੍ਰੀ ਰਾਮ, ਜੈ ਸ਼੍ਰੀ। ਹੈਲੋ हेलो। हाँ जी, डेट और टाइम दसो जी। 19 अगस्त 1993। जन्म का टाइम? 4 बजे शाम नू। 4 बजे की पूछना चाहते हो? वैसे लाइफ बारे पूछना जी, टेंशन हो रही है। केड़ी जगह तो बोल दे हो? तंद शहर से। की कर दे हो? हाउसवाइफ हूँ। ज्यादा खुश रहना है। हेलो। ज्यादा खुश रहना है, मथे वट नहीं पाना, सवेरे जल्दी उठना, नहा के रसोई च वड़ना है। ते जे कोई काम दी प्लानिंग बन रही है या शहर चेंज करन दी बन रही है तो ओदे च वाधा हो सकता है। ते दिहाड़ी विच 2-4 वारी मुंह धोना, ते बाल हमेशा बाह के रखने। ओदे नाल तुहानू बड़ा फायदा होगा, ते कदे कदे पिपल ते जल चढ़ा दिया करो। कीड़ियां दे पौन ते तिल चावली पानी, वार कोई भी होवे। मेरी मेरी अग्गू में बिल्कुल नहीं बन रही है, तो लड़ाई के लिए सुन लो। एक गल मेरी सुन लो। हां जी। तुसी खुश कट रहने हो। हां जी। मर्जी आप दी कर दे हो। हां जी। ठीक है जी, घर वाला की करदा है? बिजनेस है जी। एक गल मेरी सुन लो, मैं तुहाडी कुंडली दे विच ज्यादा दोष कढूंगा। चलो जे मैं ये मान लिया, तुहाडियां सहेलियां किन्नियां गिनती दियां? तुहाडियां सहेलियां थोड़ियां? हां जी ना, उन्हां च दो है। सही सही सहेलियां दो है।
ਉਹ ਵੀ ਜੀ ਕਰ ਲਿਆ ਕਿਸੇ ਨੇ ਬੁਲਾਉਂਦੇ ਜੀ ਕਰਦਾ ਨਹੀਂ ਬੁਲਾਉਂਦੇ ਠੀਕ ਹੈ ਜੀ ਮਰਜ਼ੀ ਦੇ ਮਾਲਕ ਹੋ ਠੀਕ ਹੈ ਗੁੱਸਾ ਤੁਹਾਨੂੰ ਵੀ ਬਹੁਤ ਆਉਂਦਾ ਹੈ ਠੀਕ ਹੈ ਜੀ ਤੇ ਜਦੋਂ ਜਨਾਨੀ ਖੁਸ਼ ਜ਼ਿਆਦਾ ਰਹੂਗੀ ਠੀਕ ਹੈ ਜੀ ਤੇ ਬੰਦਾ ਘਰੇ ਵੜਦਾ ਕਾਹਦੇ ਹੋਏ ਜਨਾਨੀ ਦਾ ਮੂੰਹ ਦੇਖਣ ਵਾਸਤੇ ਵੜਦਾ ਹੈ ਜ਼ਿੰਦਗੀ ਚ ਇੱਕ ਗੱਲ ਯਾਦ ਰੱਖੋ ਕੁਛ ਆਪਦਾ ਸੁਭਾਅ ਪਹਿਲੇ ਚੇਂਜ ਕਰੋ ਜਲਦੀ ਉੱਠਣਾ ਵਧੀਆ ਬਣ ਕੇ ਰਹਿਣਾ ਹੈ ਖੁਸ਼ ਜ਼ਿਆਦਾ ਰਹਿਣਾ ਗੁੱਸਾ ਘੱਟ ਕਰਨਾ ਤੁਹਾਨੂੰ ਆਪਣੇ ਵੀ ਪਤਾ ਲੈਣਾ ਘਰ ਦੇ ਹਾਲਾਤ ਚੇਂਜ ਹੋ ਗਏ ਕਿ ਨਹੀਂ ਜੈ ਸ਼੍ਰੀ ਰਾਮ ਹੈਲੋ ਹੈਲੋ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਹਾਂਜੀ ਮੈਂ ਆਪਣੇ ਬ੍ਰਦਰ ਬਾਰੇ ਪੁੱਛਣਾ ਸੀ ਮਾਮੇ ਦੇ ਮੁੰਡੇ ਬਾਰੇ ਡੇਟ ਆਫ ਟਾਈਮ ਦੱਸੋ 96 ਕਿੰਨਾ 22/6/96 ਜੀ ਸ਼ਾਮ ਦੇ 6:30 ਵਜੇ ਸ਼ਾਮ ਦੇ 6:30 ਵਜੇ ਹਾਂਜੀ ਕੀ ਪੁੱਛਣਾ ਚਾਹੁੰਦੇ ਹੋ ਹਾਂਜੀ ਇਹਨਾਂ ਨੇ ਬਾਹਰ ਦਾ ਬਣਾਉਣਾ ਵਾ ਵੀ ਬਣ ਜੂ ਮੇਰੀ ਇੱਕ ਗੱਲ ਸੁਣੋ ਤੁਸੀਂ ਰਹਿੰਦੇ ਕਿੱਥੇ ਹੋ ਅਸੀਂ ਤਾਂ ਚਿਤਰਾੜੀ ਰਹਿੰਦੇ ਜੀ ਜਗਰਾਉਣ ਦੇ ਲਾਗੇ ਤੇ ਇਹ ਕਿੱਥੇ ਰਹਿੰਦਾ ਮੁੰਡਾ ਪਹਿਲੀ ਗੱਲ ਤਾਂ ਇਹ ਹੈ ਕਿ ਰੁਪਇਆ ਤੁਹਾਡਾ 5-6 ਲੱਖ ਰੁਪਇਆ ਲੱਗਿਆ ਵੀ ਖੂਹ ਚ ਜਾਊਗਾ ਪੂਰੇ ਨੀ ਹੋਣੇ ਪੈਸੇ ਤੇ ਕੋਈ ਵੈਲਿਊ ਨੀ ਉੱਥੇ ਪੂਰੀ ਭੁੱਖ ਮਰੀ ਹੈ ਬੱਚਾ ਤੁਹਾਡਾ 2-3 ਮਹੀਨਿਆਂ ਦੇ ਵਿੱਚ ਚੀਕਾਂ ਮਾਰਨ ਲੱਗ ਜੂਗਾ ਜਾ ਕੇ ਠੀਕ ਹੈ ਜੀ ਇਸ ਕਰਕੇ ਇਸ ਬੱਚੇ ਦੀ ਜੇ ਤਿਆਰੀ ਕਰਨੀ ਹੈ ਤਾਂ ਇੱਕ ਵਾਰੀ ਪਹਿਲੇ ਮੈਨੂੰ ਆਣ ਕੇ ਮਿਲੇ ਪਲੱਸ ਟੂ ਕਦੋਂ ਕੀਤੀ ਸੀ ਇਹਨੇ ਪਿਛਲੇ ਸਾਲ ਕੀਤੀ ਹੈ ਕੋਈ ਨਾ ਕੋਈ ਮਾੜਾ ਮੋਟਾ ਕੋਰਸ ਲੈ ਲਵੇ ਹਲੇ ਟੇਕ ਕੇ ਬੈਠ ਜਾਵੇ ਤੇ ਜੇ ਇਹਨੂੰ ਭੇਜਣਾ ਹੈ ਪੈਸੇ ਹੀ ਲਾਣੇ ਹੈ ਫਿਰ ਡਬਲ ਪੈਸੇ ਲਾਓ ਇਸ ਬੱਚੇ ਦਾ ਵਿਆਹ ਦਾ ਜਦੋਂ ਯੋਗ ਬਣਦਾ ਹੈ ਇਹਦੀ ਉਮਰ ਕਿੰਨੀ ਹੋ ਗਈ ਜੇ ਪਹਿਲੇ ਦਾ ਪਾਸਪੋਰਟ ਲੱਗਿਆ ਹੋਇਆ ਹਲੇ ਇਹਦਾ ਤਕਰੀਬਨ 1.5 ਮਹੀਨੇ ਦਾ ਯੋਗ ਨੀ ਬਣਦਾ ਪਿਆ ਇਸ ਕਰਕੇ ਤੁਸੀਂ ਮੈਂ ਤਾਂ ਕਹਿੰਦਾ ਕੈਂਸਲ ਕਰ ਦੋ ਰੋਟੀ ਰਸੋਈ ਚ ਖਾਣੀ ਛੋਲਿਆਂ ਦੀ ਦਾਲ 2-3 ਮਹੀਨੇ ਦਾਨ ਦੇਣੀ ਵੀਰਵਾਰ ਨੂੰ ਤੇ ਉਸ ਤੋਂ ਬਾਅਦ ਇਹ ਬੱਚਾ ਜਨਮ ਦਿਨ ਨਾ ਮਨਾਵੇ ਤੇ ਜਦੋਂ ਦਿਲ ਕਰੇ ਇੱਕ ਵਾਰੀ ਮਿਲ ਕੇ ਜਾਵੇ ਸਾਈ ਪ੍ਰੈਸ ਨਾ ਭੇਜੋ ਕਿਉਂਕਿ ਉੱਥੇ ਜਾ ਕੇ ਬੱਚੇ ਨੇ ਪੈਸੇ ਨਾ ਕਮਾਏ ਹਾਂ ਜੇ ਤੁਹਾਡੇ ਕੋਲ ਪੈਸੇ ਜ਼ਿਆਦਾ ਹੈ ਫਿਰ ਭੇਜ ਦਿਓ ਕੋਈ ਗੱਲ ਨੀ ਬੱਚਾ ਪੈਸੇ ਵੀ ਲਾ ਜਾਊਗਾ ਆ ਵੀ ਜਾਊਗਾ ਤਾਂ ਵੀ ਕੋਈ ਦਿੱਕਤ ਨੀ ਕੋਈ ਪੈਸੇ ਤਾਂ ਭੇਜ ਨਾ ਘਰੇ ਉਹ ਤਾਂ ਮੈਨੂੰ ਵੀ ਪਤਾ ਨਹੀਂ ਹੈਗੇ ਤਾਂ ਹੀ ਤਾਂ ਸਾਈ ਪ੍ਰੈਸ ਭੇਜਦੇ ਪਏ ਹੋ ਇਸ ਕਰਕੇ ਤੁਸੀਂ ਧਿਆਨ ਨਾਲ ਚੱਲੋ ਇਹ ਨਹੀਂ ਹੁੰਦਾ ਕਿ ਬੱਚੇ ਨੂੰ ਆਪਾਂ ਬੱਚੇ ਦੀ ਜ਼ਿੰਦਗੀ ਬਣਾਉਣੀ ਹੈ ਖਰਾਬ ਨਹੀਂ ਕਰਨੀ ਜੈ ਸ਼੍ਰੀ ਰਾਮ ਮੈਂ ਇਹ ਦੱਸਣਾ ਚਾਹੁੰਦਾ ਜਿੰਨੇ ਭੈਣ ਭਰਾ ਆਪ ਅੱਜ ਦੀ ਡੇਟ ਦੇ ਵਿੱਚ ਹਰ ਬੰਦਾ ਹਰ ਵਿਅਕਤੀ ਦੇ ਦਿਮਾਗ 'ਚ ਇਹ ਚੀਜ਼ ਹੈ ਕਿ ਮੈਂ ਬਾਹਰ ਜਾਣਾ ਔਰ ਬਾਹਰ ਕਿਉਂਕਿ ਕਾਰੋਬਾਰ ਖਤਮ ਹੋ ਗਏ ਟੈਨਸ਼ਨਾਂ ਵੱਧ ਗਈਆਂ ਔਰ ਅੱਜ ਦੀ ਡੇਟ 'ਚ ਜਿੰਨੇ ਹਿੰਦੁਸਤਾਨ ਦੇ ਪੈਸੇ ਸਾਡੇ ਪੰਜਾਬ ਦੇ ਖਾਸ ਤੌਰ 'ਤੇ ਪੰਜਾਬ ਦੇ ਵਿੱਚ 50% ਪੈਸੇ ਜਿਹੜੇ ਆ ਬਿਜ਼ਨਸ 'ਚ ਨਹੀਂ ਸਾਰੇ ਫੋਰਨ 'ਚ ਨਿਕਲ ਗਏ ਹਰ ਇੱਕ ਘਰ ਦੇ ਵਿੱਚ 1-2 ਬੱਚੇ ਜਾਣ ਲੱਗ ਗਏ ਜੇ 2 ਬੱਚੇ ਬਾਹਰ ਚਲੇ ਗਏ ਤਾਂ ਘੱਟੋ ਘੱਟ ਮੰਨ ਕੇ ਚੱਲੋ 25 ਲੱਖ ਤੋਂ ਲੈ ਕੇ ਤੇ 50 ਲੱਖ ਰੁਪਈਆ ਹਰ ਘਰ ਦਾ ਲੱਗ ਗਿਆ ਉਹ 50 ਲੱਖ ਰੁਪਈਆ ਪੂਰਾ ਕਿੱਥੋਂ ਆਉਣਾ ਸਮਾਨ ਵੇਚਤਾ ਕੁਛ ਕਰਤਾ ਲੇਕਿਨ ਕਮਾਈਆਂ ਖਤਮ ਹੈ ਦੁਬਾਰਾ ਪੈਸੇ ਕਿੱਥੋਂ ਕਮਾ ਲੈਣੇ ਆ ਪਰ ਮਾਂ ਬਾਪ ਇਹ ਸੋਚਦਾ ਕਿ ਸਾਡਾ 25 ਜਾਂ 50 ਲੱਖ ਰੁਪਇਆ 2 ਬੱਚਿਆਂ 'ਤੇ ਲੱਗ ਗਿਆ ਤਾਂ ਕੋਈ ਦਿੱਕਤ ਨਹੀਂ ਸਾਡੇ ਬੱਚੇ ਤਾਂ ਆਪਦੇ ਪੈਰਾਂ 'ਤੇ ਖੜ੍ਹੇ ਹੋ ਗਏ ਆਪਦੇ ਕਮਾਉਣ ਜੋਗੇ ਤਾਂ ਹੋ ਗਏ ਚਲੋ ਇਹ ਵੀ ਬਹੁਤ ਵਧੀਆ ਗੱਲ ਹੈ ਪਰ ਮੈਂ ਇਹ ਚਾਹੁੰਦਾ ਹਾਂ ਕਿ ਸਾਡਾ ਜਿਹੜਾ ਪੰਜਾਬ ਦਾ ਕਾਰੋਬਾਰ ਹੈ ਬੱਚੇ ਜਿਹੜੇ ਯੰਗ ਬੱਚੇ ਬਾਹਰ ਚਲੇ ਜੂਗੇ ਤੇ ਬੁੜੇ ਬੁੜੇ ਕੰਮ ਕਿੱਥੋਂ ਕਰ ਲਊਗੇ ਮੈਂ ਤਾਂ ਨਹੀਂ ਮੰਨਦਾ ਉਹ ਜਿੰਨੇ ਲੋਕ ਪੰਜਾਬ 'ਚੋਂ ਜਾ ਰਹੇ ਹੈ ਹਰ ਘਰ ਦਾ ਵਿਅਕਤੀ ਜਾ ਰਿਹਾ ਔਰ ਫੋਰਨ ਦੀ ਸੋਚ ਇਹ ਹੈ ਕਿ ਅਸੀਂ ਬਜ਼ੁਰਗਾਂ ਤੋਂ ਕਿੰਨੇ ਕੁ ਸਾਲ ਟੈਕਸ ਖਾ ਲਾਂਗੇ ਉਹ ਯੰਗ ਬੱਚੇ ਲੈ ਕੇ ਹੀ ਉਹਨਾਂ ਤੋਂ 40-45 ਸਾਲ ਟੈਕਸ ਤਾਂ ਖਾਵਾਂਗੇ ਰੱਜ ਕੇ ਸਾਨੂੰ ਟੈਕਸ ਭਰੂਗੇ ਸਾਨੂੰ ਸਹੂਲਤਾਂ ਦਊਗੇ ਸਾਡੀ ਕੰਟਰੀ ਅੱਗੇ ਨਿਕਲੂਗੀ ਔਰ ਸਾਡੀ ਕੰਟਰੀ ਜਿਹੜੀ ਹੈ ਹਿੰਦੁਸਤਾਨ ਪਿੱਛੇ ਜਾ ਰਹੀ ਹੈ ਕਿਉਂ ਜਾ ਰਹੀ ਹੈ
कि साढ़े बच्चों कोई फायदा नहीं हो रहा। और एजुकेशन ज़्यादा वधिया इंडिया की है, उत्थे तो एक नाम की पढ़ाई है, जिन्हें बच्चे भी गए हैं, और कुछ बच्चे होंगे जिहड़े बहुत ज़्यादा टॉप की पढ़ाई करते हैं, क्योंकि 6, 6.5, 7 बैंड कोई वधिया कॉलेज नहीं मिलते, 5 बैंड कोई वधिया कॉलेज नहीं मिलते, 5.5 बैंड आई चलाई है, कई कोर्स तो उत्थे इहो जे है जिहड़े हफ्ते दे विच 2 वारी कॉलेज जाना पैंदा कि बच्चा पढ़ लूगा। पर मैं ये चाहना हाँ कि फिर भी चलो जो माँ बाप की सोच है अच्छी है, इत्थे नालों फिर भी चंगे है, बच्चे आपका खर्चा दूजी वारी का कढ़ लैंदे, पहली वारी माँ प्यो तो लै लैंदे है, पर जिन्होंने आपके बच्चे भेजने उन्होंने दशा कुंडली योग जा सकता है कि नहीं जा सकता, किस कंट्री भेजिए, चंगी कंट्री भेजोगे तुहाडा नाम होगा, माड़ी भेजोगे बच्चे का दिल टुट जाऊगा, और उस तो बाद अगले मुल्क जान जोगे पैसे नहीं बचने, तो जे बच्चा चाहना चाहूगा भी तो काम ना बने तो ना इतने जोगा ना उत्थे जोगा, ध्यान नाल रहो, बच्चे का काम बनाओ सोच समझ के। जय श्री राम। हैलो राम राम जी। 27 सितंबर 1986 जन्म का टाइम 7:30 बजे रात दे। की पूछना चाहते हो जी? शादी सही नहीं कर रही जी, मैं आया भी तो देखो जी किसी। हेलो आवाज माड़ी जी उच्ची बोलो। शादी सही नहीं कर रही जी। हाँ जी वीर जी थोड़ी आवाज थोड़ी आ रही है। हाँ जी मैं कड़ी शादी नहीं रही कर रही है जी, मैं आया भी था देखो जी कर रही जी। वीर जी मैनू आवाज नहीं थोड़ी सुन रही, मैनू आवाज सुने मैनू इन माड़ी जी आवाज सुन रही है, मैनू पता नहीं लग रहा तुसी की कह रहे। 3/11/2000 रात दे 10:30 बजे। ठीक है जी। 3 पढ़ाई बारे पूछ बारे पूछो। 3/11/2000 जन्म दा टाइम रात दा 10:30 बजे दा। की पूछना चाहने हो? थोड़ी पढ़ाई तो तू एक बारे पूछना। केड़ी जगह तो बोल दे हो? असि जलंधर तो। एक तो इस बच्चे का तो भेद है नहीं गा कोई भी। लड़की है के लड़का? लड़की है। दूजे नंबर ते एदे पसीने चो स्मेल आऊगी। तीसरे नंबर ते ए बच्चा जे ता हुण बच्चे का योग मैनू ये दसो कि इस बच्चे नू तुसी किते दूजी जगह भेजन पढ़न भेज रहे हो कि कोई होर योग बन रहा? नहीं किते नहीं कर रही है। ਇਹਦਾ ਜਿਹੜਾ ਬੱਚੇ ਦਾ ਸ਼ਹਿਰ ਦਾ ਯੋਗ ਬਣਦਾ ਚੇਂਜ ਹੋਣ ਦਾ। ਹਾਂਜੀ ਇਹਦਾ ਸ਼ਹਿਰ ਚੇਂਜ ਹੋ ਸਕਦਾ ਬੱਚੇ ਦਾ। ਹਾਂਜੀ ਤੇ ਦੂਜੇ ਨੰਬਰ ਤੇ ਇਸ ਬੱਚੇ ਦਾ ਕੋਈ ਵੀ ਕੰਮ ਹੈ ਸਟਾਰਟਿੰਗ ਵਧੀਆ ਐਂਡ ਜ਼ੀਰੋ, ਲੋਕਾਂ ਵਾਸਤੇ ਦਿਮਾਗ ਜ਼ਿਆਦਾ ਆਪਦੇ ਵਾਸਤੇ ਘੱਟ, ਪੁੱਠਾ ਜ਼ਿਆਦਾ ਚੱਲਦਾ ਸਿੱਧਾ ਘੱਟ ਚੱਲਦਾ। ਲੇਕਿਨ ਇਹਦੀ ਖੁਸ਼ੀ ਨਾ ਮਨਾਓ, ਕਈ ਗੱਲਾਂ ਇਹੋ ਜਿਹੀਆਂ ਜਿਹੜੀਆਂ ਆਪਾਂ ਬਹਿ ਕੇ ਕਰਾਂਗੇ। ਇੱਕ ਮੈਨੂੰ ਇਹ ਦੱਸੋ, एक तो यह बच्चा चिड़चिड़ा बड़ा ज्यादा है ते एक कोई इस बच्चे की खुशी नहीं मनानी, दूजे नंबर ते इस बच्चे नू थोड़ा जा ध्यान ना रखना है, और पैसा टका बड़ा संभाल के, और इनू भी दसना है कि कोई भी पैसा चकन वाला काम नहीं करना, और एदी कोई खुशी नहीं मनानी, ते एक बारी आन के मिलो जिद नाले एदी जिंदगी भी बन सकती है जे एदे बारे तुसी कोई चंगा सोचो ता। लेकिन एदी सोच चंगी मैं की कहा जी, पता की गल है भैन जी, मैं कई गल्लां तुहानू नहीं टीवी ते दस सकदा, बच्चे का काम है तुसी मैनू आण के मिलो, मैं तुहानू दसूं कित्थे गलती होई है तुहाडी, क्योंकि जे बच्चे दा संभाल करनी सीगी तां 2014 च करनी सी आपां, क्योंकि 14 तो बाद इहदी पढ़ाई खराब गई है। ते लेकिन तुसी आण के मिलो, अगली जिहड़ी गल आ उह वी पूरी हो जाऊगी, और बच्चा भी सैट हो सकदा है, चिंता ना करो। जय श्री राम। हैलो हैलो जी। हैलो पंडित जी सत श्री अकाल। सत श्री अकाल जी। सर जी। हाँ जी। 7/4/1980 7/4/1980 जन्म दा टाइम 7/4/1980 जन्म का टाइम पूछे 7/3/4/1980 ओ मेरी मां, मैं टाइम पूछे किन्ने
7:30 ਸਵੇਰ ਦੇ ਸ਼ਾਮ ਦੇ ਕੰਨਾਂ ਚੋਂ ਮੈਲ ਕਢਾ ਲਈ ਹੋ ਸਵੇਰੇ ਹਾਂਜੀ ਕੀ ਪੁੱਛਣਾ ਚਾਹੁੰਦੇ ਹੋ ਮੇਰੀ ਉਮਰ 30 ਸਾਲ ਹੋ ਗਈ ਹੈ ਪਰ ਮੇਰੇ ਕੋਲ ਬੱਚਾ ਨਹੀਂ ਹੈ 10 ਸਾਲ ਹੋ ਗਏ ਨੇ ਮੇਰੇ ਵਿਆਹ ਨੂੰ ਘਰ ਵਾਲਾ ਕੀ ਕੰਮ ਕਰਦਾ ਡਰਾਈਵਰੀ ਕਰਦਾ ਜੀ ਹੈਲੋ ਰੋਟੀ ਜ਼ਿਆਦਾ ਰਸੋਈ ਚ ਬੈਠ ਕੇ ਖਾਣੀ ਹੈ ਕੋਈ ਧਾਗਾ ਤਵੀਤ ਨਹੀਂ ਘਰੇ ਰੱਖਣਾ ਠੀਕ ਹੈ ਸਰ ਜੀ ਤੇ ਵੀਰਵਾਰ ਦੀ ਕਥਾ ਕਰਨੀ ਹੈ ਕੋਈ ਦਵਾਈ ਬੂਟੀ ਨਹੀਂ ਲੈਣੀ ਤੇ ਧਾਰਮਿਕ ਸਥਾਨ ਤੇ ਜਾ ਕੇ ਸੇਵਾ ਕਰਿਆ ਕਰੋ ਕਦੇ ਕਦੇ ਜਾ ਕੇ ਗੁਰਦੁਆਰੇ ਠੀਕ ਹੈ ਸਰ ਜੀ ਗੁਰਦੁਆਰੇ ਰੋਜ਼ ਜਾਈਦਾ ਸਰ ਸੇਵਾ ਕਰਨੀ ਹੈ ਜਾਣਾ ਤਾਂ ਰੋਜ਼ ਹੁੰਦਾ ਹੀ ਹੈ ਸੇਵਾ ਕਰਨ ਨੂੰ ਮੈਂ ਕਿਹਾ ਸਫਾਈ ਦੀ ਠੀਕ ਹੈ ਸਰ ਜੀ ਇੱਕ ਦੂਜੇ ਨੰਬਰ ਤੇ ਇਹ ਹੈ ਕਿਸੇ ਤੋਂ ਧਾਗਾ ਤਵੀਤ ਲੈ ਕੇ ਘਰੇ ਰੱਖਣਾ ਨਹੀਂ ਜੇ ਪਏ ਆ ਤੇ ਸਿੱਟ ਦੇਣੇ ਆ ਠੀਕ ਹੈ ਸਰ ਜੀ 11ਵੇਂ ਮਹੀਨੇ ਚ ਮੇਰੇ ਕੋਲੇ ਆਣਾ ਹੈ 11ਵੇਂ ਮਹੀਨੇ ਚ ਆਣਾ ਉਸ ਤੋਂ ਬਾਅਦ ਯੋਗ ਬਣ ਜਾਣੇ ਆ ਮੁਕਤਸਰ ਸਾਹਿਬ ਤੋਂ ਡੇਟ ਔਰ ਟਾਈਮ ਬੋਲੋ 71 ਜਨਮ ਦਾ ਟਾਈਮ ਜੀ ਸ਼ਾਮੀ ਕਿੰਨੇ ਵਜੇ ਵੀਰ ਜੀ ਟੀਵੀ ਤੋਂ ਦੂਰ ਹੋ ਜਾਓ ਤੁਹਾਡੀ ਆਵਾਜ਼ ਪਤਾ ਨੀ ਪੱਖੇ ਕੋਲੇ ਖੜੇ ਹੋ ਕੇ ਕੂਲਰ ਕੋਲੇ ਖੜੇ ਹੋ ਹਾਂ ਤੇ ਫਿਰ ਦੂਰ ਹੋ ਜਾਓ ਮੈਨੂੰ ਵੀ ਟੈਨਸ਼ਨ ਹੋ ਰਹੀ ਹੈ ਤੁਹਾਨੂੰ ਵੀ ਹੋ ਰਹੀ ਹੈ ਕੀ ਫਾਇਦਾ ਆਰਾਮ ਨਾਲ ਸੁਣਾਂਗੇ ਇੱਕ ਦੂਜੇ ਨੂੰ ਆਪਾਂ ਹਾਂਜੀ ਕੀ ਪੁੱਛਣਾ ਚਾਹੁੰਦੇ ਹੋ ਕੀ ਹੋ ਰਿਹਾ ਵੀਰ ਜੀ ਹਰ ਮਹੀਨੇ ਵੱਡਿਆਂ ਦੇ ਨਾਮ ਦੀ ਰੋਟੀ ਖਵਾਣੀ ਸਿਰ ਧੁੱਪ ਚ ਢੱਕ ਕੇ ਰੱਖਣਾ ਕਿਸੇ ਦੇ ਕੰਮ ਚ ਜ਼ਿਆਦਾ ਦਖਲ ਅੰਦਾਜ਼ੀ ਨਹੀਂ ਦੇਣੀ ਆਪਦੇ ਘਰ ਚ ਮਸਤ ਰਹੋ ਘਰ ਦੇ ਬਾਹਰ ਝਾੜੂ ਲਗਾਓ ਘਰ ਚ ਸਫਾਈ ਜ਼ਿਆਦਾ ਰੱਖੋ ਪੀੜਾਂ ਦੇ ਪਾਉਣ ਤੇ ਤਿਲ ਚਾਵਲੀ ਪਾਣੀ ਇਹ ਇੱਕ ਵਾਰੀ ਉਪਾਏ ਸ਼ੁਰੂ ਕਰੋ ਫਾਇਦਾ ਹੋ ਜਾਊਗਾ ਤੇ ਫਿਰ ਤੁਸੀਂ ਮੈਨੂੰ ਇੱਕ ਵਾਰੀ ਆ ਕੇ ਮਿਲ ਲਿਓ ਜੈ ਸ਼੍ਰੀ ਰਾਮ ਹੈਲੋ ਹੈਲੋ ਹਾਂਜੀ ਸਤਿ ਸ਼੍ਰੀ ਅਕਾਲ ਜੀ ਹਾਂਜੀ ਡੇਟ ਔਰ ਟਾਈਮ ਦੱਸੋ ਜੀ ਹਾਂਜੀ 13/19/1999 ਹੈ ਹਾਂਜੀ ਸਵੇਰ ਦੇ 5:30 ਦਾ ਟਾਈਮ ਹੈ ਜੀ ਕੀ ਪੁੱਛਣਾ ਚਾਹੁੰਦੇ ਹੋ ਹਾਂਜੀ ਬੱਚੇ ਨੇ ਪਲੱਸ ਟੂ ਕੀਤੀ ਹੈ ਜੀ ਹੁਣ ਪੁੱਛਣਾ ਚਾਹੁੰਦੇ ਜੀ ਅੱਗੇ ਉਹਨੂੰ ਕਿਹੜਾ ਕੋਰਸ ਕਰਾਈਏ ਨਰਸਿੰਗ ਦੇ ਕੋਰਸ ਵਿੱਚ ਪਾਈਏ ਕਿ ਜਾਂ ਹੋਰ ਕੋਈ ਕਿਹੜੀ ਜਗ੍ਹਾ ਤੋਂ ਬੋਲਦੇ ਹੋ ਜੀ ਅੰਮ੍ਰਿਤਸਰ ਤੋਂ ਬੋਲਦੇ ਜੀ ਤੁਸੀਂ ਕੀ ਕਰਦੇ ਹੋ ਸਾਰੀ ਜ਼ਿੰਦਗੀ ਤੁਸੀਂ ਦੁੱਖ ਦੇਖੇ ਹੈ ਔਰ ਇਸ ਬੱਚੇ ਨੂੰ ਸਭ ਤੋਂ ਪਹਿਲੇ ਚਾਹੀਦਾ ਆਪਦੀ ਨੀਅਤ ਤੇ ਅਕਲ ਦੇ ਨਾਲ ਕੰਮ ਲੈਣਾ ਇਸ ਬੱਚੇ ਨੇ ਕੋਈ ਵੀ ਮਾੜਾ ਕੰਮ ਨਹੀਂ ਕਰਨਾ ਚੋਰੀ ਚਕੋਰੀ ਤੋਂ ਬਹੁਤ ਜ਼ਿਆਦਾ ਠੱਗੀ ਤੋਂ ਦੂਰ ਰਹਿਣਾ ਇਸ ਬੱਚੇ ਨੇ ਔਰ ਇਸ ਬੱਚੇ ਨੂੰ ਤੁਸੀਂ ਕੋਈ ਵੀ ਕੰਮ ਕਰਾਉਣਾ ਹੁਣ ਪੜ੍ਹਾਉਣਾ ਹੋਰ ਮੈਂ ਦੱਸਦਾ ਇਹਨੂੰ ਮਕੈਨਿਕੀ ਲਾਈਨ ਚ ਪਾ ਦੋ ਬਹੁਤ ਅੱਛਾ ਰਹੂਗਾ ਤੇ ਜਦੋਂ ਇੱਕ ਇਹਨੂੰ ਕਿਸੇ ਨਾਲ ਪਾਰਟਨਰਸ਼ਿਪ ਚ ਕੰਮ ਨਹੀਂ ਕਰਾਉਣਾ ਲੜਕੀ ਹੈ ਕੋਈ ਗੱਲ ਨੀ ਸਵੇਰੇ ਉੱਠ ਕੇ ਮੂੰਹ ਨੂੰ ਮਿੱਠਾ ਲਗਾਉਣਾ ਬੁਰਸ਼ ਕਰਨ ਤੋਂ ਬਾਅਦ ਤੇ ਕੋਈ ਵੀ ਮਨ ਦੇ ਵਿੱਚ ਠੱਗੀ ਠੋਰੀ ਵਾਲੀ ਗੱਲ ਨੀ ਸੋਚਣੀ ਚਾਹੇ ਲੜਕੀ ਹੈ ਕੋਈ ਗੱਲ ਨੀ ਕਿਉਂਕਿ ਇੱਕ ਗੱਲ ਮੇਰੀ ਸੁਣ ਲਓ ਜੇ ਲੜਕਾ ਗਲਤ ਕੰਮ ਕਰ ਸਕਦਾ ਲੜਕੀ ਵੀ ਕਰ ਸਕਦੀ ਹੈ ਜੇ ਉਹਦੇ ਗ੍ਰਹਿ ਖਰਾਬ ਉਦਾਂ ਦੇ ਆ ਤਾਂ ਲੇਕਿਨ ਆਪਾਂ ਇਹਨਾਂ ਨੂੰ ਸੰਭਾਲਣਾ ਹੈ ਦੂਸਰੇ ਨੰਬਰ ਤੇ ਬੱਚਾ ਤੁਹਾਡਾ ਕਾਮਯਾਬ ਹੋ ਜਾਊਗਾ ਇਹਨੂੰ ਕੋਈ ਕਦੇ ਕਦੇ ਸੌਂਫ ਖਾਇਆ ਕਰੇ ਤੇ ਸਵੇਰੇ ਬੁਰਸ਼ ਕਰਨ ਤੋਂ ਬਾਅਦ ਮੂੰਹ ਨੂੰ ਮਿੱਠਾ ਲਗਾਉਣਾ ਸੱਚ ਜ਼ਿਆਦਾ ਬੋਲਣਾ ਤੇ ਇੱਕ ਵਾਰੀ 2018 ਦੇ 6ਵੇਂ 7ਵੇਂ ਮਹੀਨੇ ਚ ਮੈਨੂੰ ਜ਼ਰੂਰ ਮਿਲਿਓ ਇਹਦੇ ਵਾਸਤੇ ਉਦੋਂ ਇਹ ਬੱਚਾ ਤੁਹਾਨੂੰ ਪਰੇਸ਼ਾਨ ਵੀ ਕਰੂਗਾ ਬਿਮਾਰ ਵੀ ਹੋ ਸਕਦਾ ਬਦਨਾਮੀ ਦੇ ਵੀ ਡਰ ਹੈ
ਉਦੋਂ ਆਪਾਂ ਪਾਏ ਕਰਾਂਗੇ, ਉਦੋਂ ਲਿਖ ਕੇ ਰੱਖ ਲਈਏ ਡੇਟ ਮੇਰੀ। ਜੈ ਸ਼੍ਰੀ ਰਾਮ। ਹੈਲੋ ਹੈਲੋ ਜੀ, ਹਾਂਜੀ ਅਸੀਂ ਕੁਰਸ਼ੇਤਰ ਤੋਂ ਬੋਲ ਰਹੇ ਹਾਂ ਜੀ। ਹਾਂਜੀ ਮੈਂ ਆਪਣੇ ਹਸਬੈਂਡ ਬਾਰੇ ਪੁੱਛਣਾ ਸੀਗਾ, ਹਸਬੈਂਡ ਬਾਹਰ ਰਹਿੰਦੇ ਨੇ ਤੇ ਥੋੜਾ ਕੰਮ ਜਿਹਾ ਨਹੀਂ ਸਹੀ ਚੱਲਦਾ। ਡੇਟ ਔਰ ਟਾਈਮ ਦੱਸੋ। 10 September 1982। ਹੈਲੋ। ਜਨਮ ਦਾ ਟਾਈਮ? 9:35 ਸਵੇਰ ਦੇ। ਕਿਹੜੀ ਜਗ੍ਹਾ ਗਏ ਹੋਏ ਆ? ਇਹ ਆਸਟ੍ਰੇਲੀਆ ਨੇ। 9:35। ਹਾਂਜੀ ਕੀ ਕਰਦੇ ਹੋ ਉੱਥੇ? ਉੱਥੇ ਅਜੇ ਤੇ ਕੋਈ ਕੰਮ ਨਹੀਂ ਮਿਲਦਾ, ਟੈਕਸੀ ਚਲਾਉਂਦੇ ਨੇ ਪਰ ਉਹ ਵੀ ਕਿਸੇ ਦੀ ਹੈ, ਮਤਲਬ ਕੋਈ ਪ੍ਰੋਪਰ ਕੰਮ ਨਹੀਂ ਹੈਗਾ, ਮਿਲਦਾ ਛੁੱਟ ਜਾਂਦਾ, ਮਿਲਦਾ ਛੁੱਟ ਜਾਂਦਾ। ਤੁਸੀਂ ਮੈਨੂੰ ਇਹ ਦੱਸੋ ਕਿ ਤੁਹਾਡੇ ਵਿਆਹ ਨੂੰ ਕਿੰਨੇ ਸਾਲ ਹੋ ਗਏ? ਸਾਡੇ ਵਿਆਹ ਨੂੰ ਅਜੇ 3 ਮਹੀਨੇ ਹੀ ਹੋਏ ਨੇ ਸਿਰਫ। ਹਾਂਜੀ ਇਸ ਬੰਦੇ ਨੇ ਆਪਦੀ ਜ਼ਿੰਦਗੀ ਚ, ਪਹਿਲੀ ਗੱਲ ਤਾਂ ਕੋਈ ਵੀ ਕੰਮ ਜਿਹੜਾ ਇਹਦਾ ਚੱਲਦਾ 3 ਤੋਂ 4 ਮਹੀਨੇ ਕੰਮ ਵਧੀਆ ਚੱਲਦਾ। ਹਾਂਜੀ ਉਸ ਤੋਂ ਬਾਅਦ ਇਹਦਾ ਕੰਮ ਉੱਡ ਜਾਂਦਾ। ਹਾਂਜੀ ਦੂਜੇ ਨੰਬਰ ਤੇ ਇਹਨੂੰ ਚੰਗੇ ਮਾੜੇ ਬੰਦੇ ਦੀ ਪਹਿਚਾਨ ਹੈ ਨੀ ਗੀ, ਬਿਲਕੁਲ ਨਹੀਂ ਹੈਗੀ। ਚੌਥੇ ਨੰਬਰ ਤੇ ਇਹ ਖਿੱਚ ਜਲਦੀ ਜਾਂਦਾ, ਜ਼ਿਆਦਾ ਕੰਮ ਨੂੰ ਦੇਖ ਕੇ ਘਬਰਾ ਜਾਂਦਾ। ਹਾਂਜੀ ਔਰ ਢਿੱਲੇ ਕੱਪੜੇ ਪਾਉਂਦਾ ਜਾਂ ਢਿੱਲਾ ਚੱਲਦਾ ਹੈ। ਹਾਂਜੀ ਬਿਲਕੁਲ ਆਪਦੀ ਚੀਜ਼ ਰੱਖੀ ਕਈ ਵਾਰੀ ਭੁੱਲ ਜਾਂਦਾ ਹੈ। ਹਾਂਜੀ ਔਰ ਇਹਦੇ ਫੇਸ ਦੇ ਉੱਪਰ ਚੋਟ ਦਾ ਨਿਸ਼ਾਨ ਹੈਗਾ ਹੈ। ਕਿੱਥੇ? ਚਿਹਰੇ ਦੇ ਉੱਪਰ, ਫੇਸ ਦੇ ਉੱਪਰ। ਅੱਛਾ ਸੜ ਦਾ ਨਿਸ਼ਾਨ ਹੈਗਾ ਹੈ। ਅੱਛਾ ਜੀ ਕਈ ਵਾਰੀ ਕਹੂਗਾ ਮੇਰੇ ਦਰਦ ਹੁੰਦਾ ਸਾਈਡ ਤੇ, ਹਲਕਾ ਜਿਹਾ ਛਾਤੀ ਚ। ਅੱਛਾ ਜੀ ਠੀਕ ਹੈ ਜੀ। ਦੂਸਰੇ ਨੰਬਰ ਤੇ ਇਹਦਾ ਬੜਾ ਕੰਮ ਖਰਾਬ ਹੈ, ਜਿੰਨੇ ਵੀ ਕੰਮ ਕਰਦਾ ਸਟਾਰਟਿੰਗ ਵਧੀਆ ਐਂਡ 0। ਹਾਂਜੀ ਲੇਕਿਨ ਇੱਕ ਤਾਂ ਪੁੱਠਾ ਦਿਮਾਗ ਨਾ ਚਲਾਵੇ। ਅੱਛਾ ਜੀ ਲੋਹੇ ਦਾ ਕੜਾ ਪਾ ਕੇ ਰੱਖਣਾ। ਅੱਛਾ ਜੀ ਵੀਰਵਾਰ ਤੋਂ ਵੀਰਵਾਰ ਛੋਲੇ ਦਾਲ ਤੁਸੀਂ ਧਾਰਮਿਕ ਸਥਾਨ ਤੇ ਦਾਨ ਦੇ ਦਿਓ। ਠੀਕ ਹੈ ਜੀ। ਗਾਂ ਦੇ ਦੁੱਧ ਦਾ ਘਰ ਚ ਛਿੱਟਾ ਦੇਣਾ। ਠੀਕ ਹੈ ਜੀ। ਲਾਲ ਰੁਮਾਲ ਇਹਨਾਂ ਨੇ ਆਪਦੇ ਕੋਲੇ ਰੱਖਣਾ। ਠੀਕ ਹੈ ਜੀ। ਸ਼ਿਵਜੀ ਭਗਵਾਨ ਨੂੰ ਜ਼ਿਆਦਾ ਮੰਨਣਾ। ਠੀਕ ਹੈ। ਕੁਝ ਕੰਮ ਦੀ ਸੈਟਿੰਗ ਹੋ ਜਾਊਗੀ, ਜੇ ਸੈਟਿੰਗ ਹੋ ਜੇ ਤੇ ਤੁਸੀਂ ਫਿਰ ਮੈਨੂੰ ਆ ਕੇ ਮਿਲ ਲਿਓ। ਠੀਕ ਹੈ ਜੀ। ਫਿਰ ਹੋਰ ਤਰ੍ਹਾਂ ਦੇ ਉਪਾਅ ਦੱਸ ਦਾਂਗੇ ਜਿਹਦੇ ਨਾਲ ਬੰਦਾ ਸੈੱਟ ਹੋ ਜਾਵੇ। ਠੀਕ ਹੈ। ਇਹ ਜਦੋਂ ਪੈਦਾ ਹੋਇਆ ਸੀ ਉਦੋਂ ਇਹਨਾਂ ਦੇ ਘਰ ਦੇ ਹਾਲਾਤ ਇੰਨੇ ਕੁ ਖਰਾਬ ਸੀ ਕਿ ਪੰਜੀਰੀ ਜੋਗੇ ਪੈਸੇ ਵੀ ਨਹੀਂ ਹੁੰਦੇ। ਠੀਕ ਹੈ ਜੀ। ਜੈ ਸ਼੍ਰੀ ਰਾਮ। ਹੈਲੋ। ਹੈਲੋ ਜੀ। ਰਾਮ ਰਾਮ। ਰਾਮ ਰਾਮ ਜੀ। ਹਾਂਜੀ ਆਪਣੇ 11 November 1995। 11 November 1995। ਜਨਮ ਦਾ ਟਾਈਮ? ਜਨਮ ਦਾ ਟਾਈਮ 3:55। ਕੀ ਪੁੱਛਣਾ ਚਾਹੁੰਦੇ ਹੋ? ਮੈਂ ਸਟੱਡੀ ਬਾਰੇ ਤੇ ਫਿਊਚਰ ਬਾਰੇ। ਕਿਹੜੀ ਜਗ੍ਹਾ ਤੋਂ ਬੋਲਦੇ ਹੋ? ਤਲਵੰਡੀ ਸਾਹਿਬ ਬਠਿੰਡਾ। ਪਹਿਲੀ ਗੱਲ ਤਾਂ ਬੋਲਿਆ ਘੱਟ ਕਰੋ, ਬਹਿਸਿਆ ਘੱਟ ਕਰੋ। ਅੱਛਾ ਜੀ। ਜਿੱਦ ਨਹੀਂ ਕਰਨੀ ਕਿਸੇ ਕੰਮ ਚ, ਮਾਤਾ ਪਿਤਾ ਦੇ ਪੈਰੀ ਹੱਥਾਂ ਨੇ ਸੂਰਜ ਨੂੰ ਜਲ ਦੇਣਾ। ਠੀਕ ਹੈ ਜੀ। ਸੋਚ ਅੱਛੀ ਰੱਖਣੀ, ਕੰਮ ਨੂੰ ਦੇਖ ਕੇ ਘਬਰਾਉਣਾ ਨਹੀਂ ਹੋ। ਠੀਕ ਹੈ ਜੀ। ਤੇ ਤੁਹਾਨੂੰ ਪਤਾ ਹੈ ਕਿ ਤੁਹਾਡਾ 2015 ਤੋਂ ਲੈ ਕੇ ਤੇ 2017 ਦੇ 3 ਮਹੀਨੇ ਤੱਕ ਸਮਾਂ ਅੱਛਾ ਨਹੀਂ ਸੀਗਾ। ਹਾਂਜੀ ਹੁਣ ਸਮਾਂ ਤੁਹਾਡਾ ਅੱਛਾ ਹੈ। ਕਾਂ ਨੂੰ ਕਦੇ ਕਦੇ ਰੋਟੀ। ਠੀਕ ਹੈ ਜੀ। ਤੇ ਕਾਲੇ ਮਾਂ ਦਾਨ ਦੇਣੇ। ਕਾਲੇ ਮਾਂ ਜੀ। ਹਾਂਜੀ ਠੀਕ ਹੈ। ਤੇ ਇਹ ਕਰੋ ਤੇ ਉਸ ਤੋਂ ਬਾਅਦ ਆਪਦੀ ਜੇ ਤੁਹਾਡਾ ਕੋਈ ਆਪਸ਼ਨ ਹੈਗੀ ਹੈ ਕਿਤੇ ਜਾਣ ਦੀ ਬਾਹਰ ਦੀ ਜਾਂ ਕੋਈ ਵੱਡੇ ਸ਼ਹਿਰ ਚ ਜਾਣ ਦੀ ਆਪਸ਼ਨ ਹੈ। ਠੀਕ ਹੈ ਜੀ। ਉਹ ਵੀ ਆਪਦੀ ਪੂਰੀ ਕਰ ਲਓ, ਚਲੇ ਜਾਓਗੇ। ਅੱਛਾ ਜੀ। ਘਰ ਦੀ ਆਪਣੀ ਆਰਥਿਕ ਸਥਿਤੀ ਕਦੋਂ ਸੈੱਟ ਹੋ ਜੀ? ਦੇਖੋ ਜੀ ਸਥਿਤੀ ਤਾਂ ਜਿਹੜੀ ਸੈੱਟ ਹੋਣੀ ਹੈ ਘਰ ਦੀ, ਹਾਂਜੀ ਪਹਿਲੀ ਗੱਲ ਤਾਂ ਇਹ ਹੈ ਕਿ ਤੁਹਾਡੇ ਜਿਹੜੇ ਗ੍ਰਹਿ ਹੈ ਇੰਨੇ ਹਲੇ ਜਲਦੀ ਰੁਪਈਏ ਨਹੀਂ ਕਮਾਏ ਜਾਣੇ। ਜਦੋਂ ਤੁਸੀਂ ਕਮਾਓਗੇ ਉਸ ਤੋਂ ਬਾਅਦ ਸਥਿਤੀ ਠੀਕ ਹੋਊਗੀ। ਵੈਸੇ ਸਹੀ ਸਥਿਤੀ ਤਾਂ ਤੁਹਾਡੀ 2020 ਦੇ ਵਿੱਚ ਠੀਕ ਹੁੰਦੀ ਹੈ, ਜਿਹਨੂੰ ਅਸੀਂ ਕਹਿੰਦੇ ਕਿ ਚਲੋ ਯਾਰ ਸਭ ਕੁਛ ਆ ਗਿਆ, ਹੁਣ ਬਾਬੇ ਦੀ ਦਇਆ ਹੈ, ਰੁਪਈਏ ਵੀ 4 ਬੰਦੇ, ਰੋਟੀ ਵੀ ਸੋਹਣੀ ਖਾਂਦੇ ਆ, ਤੇ ਆਈ ਚਲਾਈ ਜਿਹੜੀ ਹੈ ਉਹ ਵੀ ਤੁਹਾਡੀ 2018 ਤੋਂ ਵਧੀਆ ਸ਼ੁਰੂ ਹੋ ਸਕਦੀ ਹੈ। ਆਪਾਂ ਇਹ ਕਰਦੇ ਰਹੋਗੇ ਤਾਂ ਫਿਰ। ਜੈ ਸ਼੍ਰੀ ਰਾਮ। ਹੈਲੋ। ਹਾਂਜੀ ਹੈਲੋ। ਡੇਟ ਔਰ ਟਾਈਮ ਦੱਸੋ ਜੀ। ਹਾਂਜੀ 3-2 ਜਨਮ ਦਾ ਟਾਈਮ? ਕੀ ਪੁੱਛਣਾ ਚਾਹੁੰਦੇ ਹੋ?
ਕਿੰਨੇ ਸਾਲ ਦਾ ਹੋ ਗਿਆ ਤੂੰ? ਮੈਂ ਵੀ 19 ਸਾਲ। ਕਿੰਨੇ ਸਾਲ ਹੋ ਗਏ ਕੰਮ ਕਰਦੇ ਨੂੰ? ਮੈਂ ਵੀ ਐਕਚੁਅਲੀ ਪੜ੍ਹਾਈ ਕਰੀ ਨਹੀਂ, ਕੋਈ ਗੱਲ ਨੀ। ਮੈਂ ਇਹ ਪੁੱਛਿਆ ਕਿੰਨੀ ਦੇਰ ਹੋ ਗਈ ਕੰਮ ਕਰਦਿਆਂ ਨੂੰ? ਮੈਂ ਐਕਚੁਅਲੀ ਸਰ ਸਟੱਡੀ ਕਰ ਰਿਹਾ ਹਾਂ। ਤੇ ਫਿਰ ਪਤਾ ਕੀ ਹੁੰਦਾ? ਨਹੀਂ ਮੈਂ ਟੈਸਟ ਤੋਂ ਪਾਸ ਨਹੀਂ ਹੋਈ ਹੈ। ਮੈਂ ਫੇਰ ਨਹੀਂ ਹੋਈ ਜਿਹੜੇ ਵੀ ਕੰਮ ਤੇ ਆਉਂਦਾ। ਮੈਂ ਇੱਥੇ ਸਾਰੀ ਰਿਸ਼ਤੇਦਾਰ ਸਾਰੇ ਇੱਕ ਵਾਰੀ ਆਣ ਕੇ ਮਿਲ। ਹਾਂਜੀ। ਜਲਦਬਾਜ਼ੀ ਨਾ ਕਰਿਆ ਕਰ, ਲੋਕਾਂ ਦੇ ਗੁਆਂਢੀਆਂ ਦੇ ਕੰਮ ਨਹੀਂ ਕਰਨੇ, ਆਪਾਂ ਘਰਦਿਆਂ ਦੇ ਕੰਮ ਕਰਨੇ ਆ। ਯਾਰਾਂ ਦੋਸਤਾਂ ਤੋਂ ਦੂਰ ਰਹਿਣਾ, ਸੌਫਖਾਨੀ ਕਦੇ ਕਦੇ, ਧੁੱਪ ਦੇ ਵਿੱਚ ਸਿਰ ਢੱਕ ਕੇ ਰੱਖਣਾ, ਘਰਦਿਆਂ ਕੰਮ ਜ਼ਿਆਦਾ ਕਰਨਾ, ਜਨਮ ਦਿਨ ਨਹੀਂ ਮਨਾਉਣਾ, ਇਹ ਉਪਾਅ ਕਰ। ਫਿਰ ਤੂੰ ਮੈਨੂੰ ਇੱਕ ਵਾਰੀ ਆ ਕੇ ਮਿਲ, ਅਤੇ ਕਦੇ ਕਦੇ ਸ਼ਮਸ਼ਾਨ ਘਾਟ ਦੇ ਵਿੱਚ ਜਾ ਕੇ ਕੀੜਿਆਂ ਦੇ ਪੌਣ 'ਤੇ ਤਿਲ ਚਾਲੀ ਪਾਓ, ਜਾਂ 5-7 ਮਿੰਟ ਉੱਥੇ ਬੈਠ ਕੇ ਆਇਆ ਕਰੋ। ਜੈ ਸ਼੍ਰੀ ਰਾਮ। ਇਹ ਉਪਾਅ ਕਰ ਲੈ, ਪਹਿਲੇ ਸੁੱਖ ਹੋ ਜਾਊਗਾ। ਜੈ ਸ਼੍ਰੀ ਰਾਮ। ਹੈਲੋ। ਹੈਲੋ। ਹਾਂਜੀ ਜੀ, ਆਵਾਜ਼ ਥੋੜੀ ਆ ਰਹੀ ਹੈ। ਵੀਰ ਜੀ ਆਵਾਜ਼ ਨੀ ਸਹੀ ਆ ਰਹੀ, ਮੈਂ ਕੀ ਦੱਸੂਗਾ? ਜਨਮ ਦਾ ਟਾਈਮ? ਸਵੇਰੇ 4 ਵਜੇ ਸਰ। ਕੀ ਪੁੱਛਣਾ ਚਾਹੁੰਦੇ ਹੋ? ਸਰ ਮੈਰਿਜ ਬਾਰੇ ਪੁੱਛਣਾ ਸੀ, ਲੜਕੀ ਦੀ ਮੈਰਿਜ ਦਾ ਕੁਝ ਬਣ ਨਹੀਂ ਰਿਹਾ। ਕਿਹੜੀ ਜਗ੍ਹਾ ਤੋਂ ਬੋਲਦੇ ਹੋ? ਮੋਗਾ ਤੋਂ ਸਰ। ਮੋਗਾ ਤੋਂ। ਲੜਕਾ ਕੀ ਕਰਦਾ ਹੈ? ਲੜਕਾ ਸਰ ਇਸ ਵਕਤ ਪੁਲਿਸ ਦੇ ਵਿੱਚ ਸੈਂਟਰ ਗਵਰਨਮੈਂਟ ਦੇ ਵਿੱਚ ਜੋਬ ਕਰ ਰਿਹਾ। ਲੜਕਾ ਕਿੰਨੀ ਦੇਰ ਬਾਅਦ ਆਉਂਦਾ ਘਰੇ? ਸਰ ਲੜਕਾ ਮਤਲਬ 2-3 ਮਹੀਨੇ ਬਾਅਦ ਆਉਂਦਾ। ਕੋਈ ਗੱਲ ਨੀ, ਜਦੋਂ ਲੜਕਾ ਆਊਗਾ ਉਦੋਂ ਮਿਲਣਾ, ਤੇ ਇੱਕ ਲੜਕੇ ਨੂੰ ਕਹਿਣਾ ਹੈਗਾ ਕਿ ਧੁੱਪ ਦੇ ਵਿੱਚ ਸਿਰ ਨੂੰ ਢੱਕ ਕੇ ਹਮੇਸ਼ਾ ਰੱਖਣਾ ਆ, ਧੁੱਪ 'ਚ ਘੱਟ ਜਾਣਾ, ਤੇ ਬਗੈਰ ਜੋੜ ਤੋਂ ਚਾਂਦੀ ਦਾ ਕੜਾ ਪਾਉਣਾ। ਠੀਕ ਹੈ ਜੀ। ਜਿੱਦਣ ਲੜਕਾ ਆਵੇ ਮੇਰੇ ਕੋਲ ਇੱਕ ਵਾਰੀ ਲੈ ਕੇ ਆ ਜਾਇਓ, ਐਸੇ ਸਾਲ ਵਿੱਚ ਮੈਰੀ ਦਾ ਯੋਗ ਬਣ ਜਾਊਗਾ। ਠੀਕ ਹੈ। ਜੈ ਸ਼੍ਰੀ ਰਾਮ। ਹੈਲੋ। ਨਮਸਕਾਰ ਜੀ। ਨਮਸਕਾਰ ਵੀਰ ਜੀ। ਮੈਂ ਤੁਹਾਨੂੰ ਮੈਂ ਕੀ ਕਿਹਾ ਸੀਗਾ? ਤੁਸੀਂ ਪ੍ਰਦਾਨ ਕਰਨਾ ਜੀ ਸ਼ਨੀਵਾਰ, ਕੋਈ ਨਾ ਕੋਈ ਰਾਹ ਨਿਕਲਿਆ ਹੋਊਗਾ ਨੌਕਰੀ ਦਾ। ਅੱਛਾ ਜੀ। ਤੇ ਦੂਜੇ ਨੰਬਰ ਤੇ ਇਹ ਹੈ ਕਿ ਕਦੇ ਵੀ ਜੇ ਕੋਈ ਨੌਕਰੀ ਆਪਾਂ ਕਰਨ ਲੱਗੇ ਨਾ, ਨਹੀਂ ਮਿਲਦੀ, ਤੇ ਓਨੀ ਦੇਰ ਕੋਈ ਕੰਮ ਨੀ ਛੱਡੀਦਾ ਹੁੰਦਾ। ਕੰਮ ਜਿਹੜਾ ਮਿਲਦਾ ਕਰੀ ਜਾਓ। ਕੰਮ ਤਾਂ ਡਰਾਈਵਰੀ ਕਰੀ ਜਾਣਾ ਜੀ, ਬਸ ਕਰੀ ਜਾਓ। ਜੈ ਸ਼੍ਰੀ ਰਾਮ। ਮੈਂ ਇਹ ਦੱਸਣਾ ਚਾਹੁੰਦਾ, ਜਦੋਂ ਕਿਸੇ ਦੀ ਕਾਲ ਲੱਗਦੀ ਹੈ, ਟੀਵੀ ਦੀ ਵੋਲੀਅਮ ਘੱਟ ਰੱਖਣੀ, ਟੀਵੀ ਤੋਂ ਦੂਰ ਰਹਿਣਾ। ਉਹ ਦੂਸਰੇ ਨੰਬਰ ਤੇ ਇਹ ਹੈ ਕਿ ਜਿੰਨੇ ਵੀ ਭੈਣ ਭਰਾ ਸਾਡਾ ਪ੍ਰੋਗਰਾਮ ਦੇਖ ਰਹੇ ਹੈ, ਦਿੱਲੀ ਦੀ ਵੀ ਆਪਦੀ ਅਪੁਆਇੰਟਮੈਂਟ ਜਿਹੜੀ ਹੈ ਸਾਨੂੰ ਬੁੱਕ ਕਰਾਉਣੀ, ਕੱਲ੍ਹ ਤੋਂ ਸ਼ੁਰੂ ਕਰ ਦਿਓ, ਔਰ ਅਸੀਂ ਜਲਦੀ ਦਿੱਲੀ ਆ ਰਹੇ ਹਾਂ। ਉਹਦੇ ਬਾਰੇ ਵੀ ਅਸੀਂ ਜਿੰਨਾ ਸਾਡੇ ਕੋਲ ਬੁਕਿੰਗ ਹੈ ਉਸਦੇ ਹਿਸਾਬ ਨਾਲ ਅਸੀਂ ਦਿੱਲੀ ਆਉਣਾ, ਔਰ ਦਿੱਲੀ ਦੀ ਅਸੀਂ ਸਵੇਰ ਤੋਂ ਬੁਕਿੰਗ ਸ਼ੁਰੂ ਕਰ ਰਹੇ ਹਾਂ ਇੱਕ ਦਿਨ ਵਾਸਤੇ। ਠੀਕ ਹੈ ਜੀ। ਔਰ ਦਿਨ ਅਸੀਂ 2-3 ਦਿਨਾਂ ਬਾਅਦ ਦੱਸਾਂਗੇ ਕਿਹੜੇ ਦਿਨ ਆਉਣਾ, ਬੁਕਿੰਗ ਜਿਹੜੀ ਹੈ ਕੱਲ੍ਹ ਤੋਂ ਸ਼ੁਰੂ ਹੈ। ਹੈਲੋ। ਨਮਸਕਾਰ ਜੀ। ਨਮਸਕਾਰ ਜੀ। ਦੇਖੋ ਜੀ, ਜਿਹੜੇ ਤਾਂ ਸਰੀਰ ਤੇ ਤੁਹਾਡੇ ਦਾਗ ਹੈ, ਇਹ ਤਾਂ ਤੁਹਾਡੇ ਡਾਕਟਰ ਠੀਕ ਕਰੂਗਾ, ਮੈਂ ਤਾਂ ਠੀਕ ਕਰਨੇ ਨੀ। ਸਹੀ ਹੈ। ਤੇ ਦੂਜੇ ਨੰਬਰ ਤੇ ਕੋਈ ਵੀ ਕੰਮ ਕਰਦੇ ਹੋ ਝੂਠ ਨਹੀਂ ਬੋਲਣਾ। ਦੂਜੇ ਨੰਬਰ ਤੇ ਕੋਈ ਵੀ ਕੰਮ ਕਰਦੇ ਹੋ ਘਰਦਿਆਂ ਦੀ ਰਾਏ ਦੇ ਨਾਲ ਕਰੋ। ਜਲਦੀ ਉੱਠਣਾ, ਸੌਫਖਾਨੀ ਕਦੇ ਕਦੇ 43 ਦਿਨ ਲਗਾਤਾਰ ਨੀਲੇ ਜਾਂ ਜਾਮਨੀ ਕਲਰ ਦੇ ਫੁੱਲ ਜ਼ਮੀਨ 'ਚ ਦਬਾਉਣੇ। ਨਹਾਉਣ ਤੋਂ ਪਹਿਲੇ, ਨਹਾਉਣ ਤੋਂ ਬਾਅਦ ਸਰੋਂ ਦਾ ਤੇਲ ਮਲਣਾ।
ਹਰੀ ਮੂੰਗੀ ਦੋ ਵਾਰੀ ਦਾਨ ਦੇਣੀ ਮਹੀਨੇ ਮਹੀਨੇ ਬਾਅਦ ਧਾਰਮਿਕ ਸਥਾਨ ਤੇ ਤੇ ਪੇਟ ਦਾ ਆਪਦੇ ਧਿਆਨ ਰੱਖੋ, ਪੇਟ ਨਾ ਜ਼ਿਆਦਾ ਖਰਾਬ ਰਹਿਣ ਦਿਆ ਕਰੋ। ਜੈ ਸ਼੍ਰੀ ਰਾਮ। ਮੈਂ ਇਹ ਦੱਸਣਾ ਚਾਹੁੰਦਾ ਜਿੰਨੇ ਭੈਣ ਭਰਾ ਸਾਡਾ ਪ੍ਰੋਗਰਾਮ ਦੇਖ ਰਹੇ ਆ, ਦਿੱਲੀ ਦੀ ਅਪੁਆਇੰਟਮੈਂਟ ਦਿਨ ਦੇ ਟਾਈਮ ਤੁਸੀਂ ਬੁਕਿੰਗ ਕਰਾ ਸਕਦੇ ਹੋ, ਔਰ ਮਿਲਣ ਦਾ ਸਮਾਂ ਸਾਡਾ ਸਵੇਰੇ 7 ਤੋਂ 7 ਲੁਧਿਆਣੇ ਹੈਗਾ ਆ। ਜਦੋਂ ਸਾਡਾ ਟੀਵੀ ਤੋਂ ਪ੍ਰੋਗਰਾਮ ਖਤਮ ਹੁੰਦਾ ਉਦੋਂ ਉਹੀ ਬੰਦਾ ਕਾਲ ਕਰੇ ਜਿਹਨੇ ਸਾਨੂੰ ਮਿਲਣਾ। ਅੱਜ ਸਾਡਾ ਪ੍ਰੋਗਰਾਮ ਸਮਾਪਤ ਹੋ ਰਿਹਾ, ਪਰਸੋਂ ਫਿਰ ਐਸੇ ਚੈਨਲ 'ਤੇ ਮਿਲਾਂਗੇ। ਕੱਲ੍ਹ ਟੀਵੀ ਦੀ ਸਾਡੀ ਛੁੱਟੀ ਹੈ, ਰਾਤ ਦੀ ਬੈਠਣ ਦੀ ਸਾਡੀ ਕੋਈ ਛੁੱਟੀ ਨਹੀਂ। ਅੱਜ ਸਾਡਾ ਪ੍ਰੋਗਰਾਮ ਸਮਾਪਤ ਹੋ ਰਿਹਾ, ਪਰਸੋਂ ਐਸੇ ਚੈਨਲ 'ਤੇ ਫਿਰ ਮਿਲਾਂਗੇ। ਅੱਜ ਸਾਨੂੰ ਦਿਓ ਇਜਾਜ਼ਤ। ਜੈ ਸ਼੍ਰੀ ਰਾਮ।